ਆਪਾਂ ਨੂੰ ਸਮੋਸੇ ਬਣਾਉਣ ਵਾਸਤੇ 1 ਕਿਲੋ ਆਲੂ ਚਾਹੀਦੇ ਨੇ। आलू आपा कुकर च पानी ले लेना, लेके इन्हों उबाल लेना है। 1 किलो आलू बाल के और छिल लेने। तड़का लाउण वास्ते 1 गंढी अदरक दी लेनी है, 1 गंढा लसन दा लेना वा। आपा अदरक और लसन दा पेस्ट बना चुके हैं। ये मिर्चां दा भी पेस्ट बना लिया वा। और आपा थोड़ा धनिया लवांगे विच। आपा हुण लिया मैदा समोसे बनाउण वास्ते। आपा इहदे विच तड़का लाउण वास्ते जीरा लिया है और धनिया नमक लिया वा और हल्दी ली है। स्टार्ट करदे हां तड़का लगाउणा। हुण कढ़ाई गर्म हो चुकी है। हुण आपा इहदे विच तेल पावांगे, 2 चमचे तेल दे। 3 ਹੁਣ ਆਪਣਾ ਤੇਲ ਗਰਮ ਹੋ ਚੁੱਕਾ ਹੈ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਕੜੀ ਪੱਤਾ। ਹੁਣ ਆਪਾਂ ਇਹਦੇ ਵਿੱਚ ਜੀਰਾ ਪਾਵਾਂਗੇ। ਹੁਣ ਆਪਾਂ ਇਹਦੇ ਵਿੱਚ ਇਹ ਜਿਹੜਾ ਗ੍ਰਾਈਂਡਰ ਕੀਤਾ ਹੋਇਆ ਲਸਣ ਅਦਰਕ ਇਹ ਪੇਸਟ ਪਾਵਾਂਗੇ। ਭੁੱਜ ਚੁੱਕਾ ਹੈ। ਹੁਣ ਇਹਦੇ ਵਿੱਚ ਆਪਾਂ ਮਸਾਲੇ ਪਾਵਾਂਗੇ। ਇਹਦੇ ਵਿੱਚ ਹਰੀ ਮਿਰਚ ਪਾਵਾਂਗੇ। ਹੁਣ ਆਪਾਂ ਇਹਦੇ ਵਿੱਚ ਥੋੜੀ ਹਲਦੀ ਪਾਵਾਂਗੇ। ਹੁਣ ਆਪਾਂ ਇਹਦੇ ਵਿੱਚ ਨਮਕ ਹੁਣ ਆਪਣਾ ਮਸਾਲਾ ਭੁੱਜ ਚੁੱਕਾ ਹੈ। ਹੁਣ ਜਿਹੜੇ ਆਪਾਂ ਆਲੂ ਬਾਲੇ ਹੋਏ ਸੀ ਉਹਨਾਂ ਦਾ ਟੁਕੜਾ ਕਰਕੇ ਵਿੱਚ ਪਾ ਦਾਂਗੇ। ਛੋਟੇ ਛੋਟੇ ਟੁਕੜੇ ਕਰ ਲੈਣੇ ਆ। ਹੁਣ ਆਪਾਂ ਮੈਦਾ ਲਵਾਂਗੇ। ਅੱਧਾ ਕਿਲੋ ਦੇ ਕਰੀਬ ਆਪਾਂ ਮੈਦਾ ਲਵਾਂਗੇ। ਥੋੜਾ ਦੇ ਇਹਦੇ ਵਿੱਚ ਨਮਕ ਪਾਵਾਂਗੇ। ਥੋੜਾ ਜੀਰਾ ਪਾਵਾਂਗੇ। थोड़ा ਆਪਾਂ ਜਵੈਣ ਪਾਵਾਂਗੇ ਇਹਦੇ ਵਿੱਚ। ਹੁਣ ਆਪਾਂ ਤੇਲ ਪਾਵਾਂਗੇ ਇਹਦੇ ਵਿੱਚ ਮੋਮ ਬਣਾਉਣ ਵਾਸਤੇ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ। रखना।